गुड मॉर्निंग बेटा। बेटा अज असीं चैप्टर रिवाइज करांगे सिजना एकांगी। कल आपां कवितावां कीतियां सी, फर्स्ट रिवीजन टेस्ट विच तुहानूं वैसे कवितावां आनी है ते बेबे जी वार्तक लेख, ठीक है, ते मुहावरे पूरा भाग ऐड़ा ईड़ी, ठीक है, तीन भाग जिहड़े मुहावरे आने हैं, दोनों कवितावां ते बेबे जी वार्तक लेख, ठीक है। अज असीं रिवाइज करांगे सिजना एकांगी जो कि लिखी हुई है पाली भुपिंदर दी। इस एकांगी दे विच जिहड़े मेन पात्र केड़े केड़े है, एक तां है सिजना, ठीक है, तुहानूं पहला पात्र पता होने चाहिए है, दूसरा है उहदा पति कुलदीप, ठीक है, थर्ड है बीजी, ठीक है, सिजना जो जिहदे दुआले सारी एकांगी घूमदी है, ठीक है, सिजना की है जिहदे दुआले सारी एकांगी घूम रही है, सिजना जिहदे दुआले सारी कांगी, थर्ड है, नेक्स्ट है पात्र मासी जो सफाई कर्मचारी है, ते नेक्स्ट है डॉक्टर, ठीक है, ये पांच पात्र है। सुनो बेटा प्लीज, जिहड़े दो पात्र है सिजना ते बीजी वो इस कहानी दे मुख पात्र है, ठीक है, बाकी जिहड़े आ सहायक पात्र है। जे ध्यान ना सुन लोगे तो तुहाडे 6 मार्क्स पक्के है, 6 मार्क्स दा सिजना एकांगी है। प्लीज प्लीज, दो मेन पात्र मुख पात्र, चार सहायक पात्र, किहदे दुआले कहानी घूम रही है, सिजना दुआले ते जिहड़ी बीजी दुआले जिहड़ी पूरी एकांगी घूम रही है। इस एकांगी दा जिहड़ा मेन विशा है ओ की है, भ्रूण हत्या है, ठीक है, इस एकांगी दा जिहड़ा मेन विषय है भ्रूण हत्या है जिहदे, ठीक है, जिहड़ी सिजना है ओ इस दे खिलाफ है, ठीक है, सिजना की है इस दे खिलाफ है। हुण केड़े केड़े खिलाफ है भी सुनो ध्यान नाल, क्योंकि आपां हैडिंग बनाने, सिजना भ्रूण हत्या दे खिलाफ है, मासी ते डॉक्टर, हाँ ते एकांगी जिहड़ी मेन समस्या भ्रूण हत्या दे खिलाफ है, सिजना जिहड़ी की है इसदे खिलाफ है, एक मासी दे डॉक्टर, ते अखीर ते बिल्कुल एंड ते एकांगी दे कुलदीप भी खिलाफ रहिंदा, पहला नहीं। नेक्स्ट है, ठीक है, जिहड़ा बीजी ते सिजना दे जिहड़ी बीजी है ओह इसदे वल है, ठीक है, बीजी की है भ्रूण हत्या करवाना चाहती है, भाव कि ओह मुंडे ते कुड़ी दे विच फर्क करदी है, ठीक है। मैं कुछ हैडिंग लिखांगी, वो हैडिंग नूं तुसीं ध्यान च रखोगे तो तुहाडा क्वेश्चन गलत नहीं होएगा, ठीक है। आपां कुछ आपां 10 कु हैडिंग बनाने आ, ठीक है, जिहड़े किहड़े हैडिंग यानी कि किहदे विच आणे सिजना च आणे आ, किहड़े कुलदीप विच आणे आ, किहड़े बीजी, ते फिर उहनूं आपां एक्सप्लेन करांगे, ठीक है। सब तों पहलां जिहड़ी सुनो, बीजी भ्रूण हत्या दे वल है, ठीक है, वह मुंडे ते कुड़ी दे विच, बीजी जिहड़ी है मुंडे ते कुड़ी विच फर्क करदी है, पुराने विचारां वाली औरत है, उसनू अपनी जायदाद का वारिस चाहिदा है, वो कहती है जे दूसरी कुड़ी होगी तो मैं बर्दाश्त नहीं करना, ठीक है, मैं उन्हें जेड़ा कि दाज नहीं देना, सारा पैसा गुरुद्वारे दे मंदिर दे लेखे ला दांगी, पर जेड़ा कि धी नू दाज दे रूप च नहीं देवांगी। जबरदस्ती वो सिजना नू क्लीनिक विच लैके जांदी है, बड़ी गुस्सेखोर औरत है, स्टार्टिंग दे विच सफाई कर्मचारिका नाल भी गुस्से नाल बोलदी है, किसे दी गल नहीं सुनदी, ते अखीर ते जदों दा पुत्तर भी भ्रूण हत्या दे खिलाफ हो जांदा, उहनूं भी कहिंदी तू भी करो बाहर निकल जा, उहदे लई सिर्फ की है पैसा ही है, ठीक है। हुण आ गया सिजना, सिजना क्योंकि पढ़ी लिखी लड़की है, नवें विचारां वाली औरत है, ठीक है, नौकरी करती है, वह मुंडे ते कुड़ी विच कोई फर्क नहीं करती, ते उहदी इक पहला इक कुड़ी हुंदी है, ठीक है, वह भ्रूण हत्या के खिलाफ है, पर अपनी सस दे कहन ते बेचारी वह क्लीनिक जाती है मजबूरी दे विच, ठीक है, क्योंकि वह वड्डियां दा जिहड़ा कि निरादर नहीं करती, ठीक है, अपनी सस दे कहन ते क्लीनिक जाती है, तो बेचारी अपने पति नूं फोन करती है, एक बार नहीं दो बार तीन बार, ठीक है, पर उहदा पति जिहड़ा उहदी गल बिल्कुल नहीं सुनदा, ठीक है, की कहिंदा है कि मैं ऑफिस विच मेरी जरूरी मीटिंग चल रही है,
ਜੋ ਬੀਜੀ ਕਹਿ ਰਹੇ ਹੋ ਠੀਕ ਹੀ ਹੋਣਾ ਹੈ, ਭਾਵ ਕਿ ਆਪਣੇ ਕੰਮ ਨੂੰ ਇੰਪੋਰਟੈਂਸ ਦਿੰਦਾ ਹੈ, ਆਪਣੀ ਪਤਨੀ ਨੂੰ ਨਹੀਂ ਦਿੰਦਾ। ਤੇ ਡਾਕਟਰ ਵੀ ਸੀਜ਼ਨਾ ਨੂੰ ਸਮਝਾਉਂਦੀ ਹੈ ਕਿ ਜੇ ਤੁਸੀਂ ਪੜ੍ਹੇ ਲਿਖੇ ਲੋਕ ਇਸ ਤਰ੍ਹਾਂ ਦਾ ਕੰਮ ਕਰਨ ਲੱਗ ਗਏ, ਠੀਕ ਹੈ, ਤਾਂ ਅਨਪੜ੍ਹ ਜਿਹੜੇ ਬਾਕੀ ਲੋਕ ਉਹਨਾਂ ਦਾ ਕੀ ਹੋਵੇਗਾ। ਯੋਗ ਸਿਜਨਾ ਕੀ ਕਹਿੰਦੀ ਹੈ ਕਿ ਮੈਂ ਤਾਂ ਇਸਦੇ ਖਿਲਾਫ ਹਾਂ, ਮੇਰੀ ਸੱਸ ਮੈਨੂੰ ਜ਼ਬਰਦਸਤੀ ਲੈ ਕੇ ਆਈ ਹੈ। ਠੀਕ ਹੈ, ਸਿਜਨਾ ਮੁੰਡੇ ਕੁੜੀ ਨੂੰ ਬਰਾਬਰ ਸਮਝਦੀ ਹੈ, ਭਰੂਣ ਹੱਤਿਆ ਦੇ ਖਿਲਾਫ ਹੈ, ਸ਼ਾਂਤ ਸੁਭਾਅ ਵਾਲੀ ਔਰਤ ਹੈ। ਠੀਕ ਹੈ, ਅਖੀਰ ਤੇ ਜਿਹੜੇ ਕਿ ਆਪਣੇ ਹੱਕਾਂ ਲਈ ਆਵਾਜ਼ ਵੀ ਉਠਾਉਂਦੀ ਹੈ, ਅਖੀਰ ਤੇ ਆਪਣੇ ਹੱਕਾਂ ਲਈ ਆਵਾਜ਼ ਉਠਾਉਂਦੀ ਤੇ ਬੈਗ ਚੱਕ ਕੇ ਤੁਰ ਜਾਂਦੀ ਹੈ ਕਿ ਮੈਂ ਆਪਣਾ ਅਤੇ ਆਪਣੀ ਧੀ ਦਾ, ਠੀਕ ਹੈ, ਖੁਦ ਖਿਆਲ ਰੱਖ ਸਕਦੀ ਹਾਂ, ਉਹਨਾਂ ਨੂੰ ਖੁਦ ਪੜ੍ਹਾ ਲਿਖਾ ਸਕਦੀ ਹਾਂ ਤੇ ਮੇਰੀ ਧੀ ਵੱਡੀ ਹੋ ਕੇ ਇੱਕ ਰੁੱਖ ਬਣੇਗੀ। ਠੀਕ ਹੈ, ਭਾਵ ਕਿ ਆਪਣੇ ਉਹਨੇ ਇੱਕ ਸਿਰਜਣਾ, ਇਕਾਂਗੀ ਦੇ ਸਿਰਜਣਾ ਕਿਹਨੂੰ ਕਿਹਾ, ਇੱਕ ਤਾਂ ਆਪਾਂ ਕਹਿੰਦੇ ਹਾਂ ਪਰਮਾਤਮਾ ਜਿਹੜੀ ਪੂਰੀ ਸ੍ਰਿਸ਼ਟੀ ਦੀ ਰਚਨਾ ਕਰਦਾ, ਤੇ ਇਸ ਇਕਾਂਗੀ ਵਿੱਚ ਸਿਰਜਣਾ ਇੱਕ ਨਾਮ ਵੀ ਹੈ। ਠੀਕ ਹੈ, ਸਿਰਜਣਾ ਹੁੰਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਬਣਾਉਂਦੇ ਹਾਂ। ਠੀਕ ਹੈ, ਜਦੋਂ ਬੱਚਾ ਮਾਂ ਦੇ ਪੇਟ 'ਚ ਪਲਦਾ, ਉਹ ਮਤਲਬ ਸਿਰਜਣਾ ਹੋ ਰਹੀ ਕਿਸੇ ਚੀਜ਼ ਦੀ। ਜਾਂ ਸਿਰਜਣਾ ਕੀ ਕਹਿੰਦੀ ਹੈ ਕਿ ਮੈਂ ਆਪਣੇ ਪੇਟ ਵਿੱਚ ਪਲ ਰਹੀ ਸਿਰਜਣਾ ਨੂੰ ਖੁਦ ਪਾਲ ਸਕਦੀ ਹਾਂ, ਖੁਦ ਪੜ੍ਹਾ ਲਿਖਾ ਸਕਦੀ ਹਾਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈ। ਨੈਕਸਟ ਹੈ ਕੁਲਦੀਪ। ਕੁਲਦੀਪ ਕੀ ਹੈ, ਪੜ੍ਹਿਆ ਲਿਖਿਆ ਹੈ ਪਰ ਆਪਣੇ ਕੰਮ ਨੂੰ ਜ਼ਿਆਦਾ ਇੰਪੋਰਟੈਂਸ ਦਿੰਦਾ ਹੈ, ਆਪਣੀ ਵਾਈਫ ਨੂੰ ਨਹੀਂ, ਆਪਣੀ ਪਤਨੀ ਨੂੰ ਨਹੀਂ। ਜਿਸ ਕਰਕੇ ਉਹਦੀ ਪਤਨੀ ਜਦੋਂ ਵਿਚਾਰੀ ਉਹਨੂੰ ਫੋਨ ਕਰਦੀ ਹੈ ਤੇ ਇਹ ਕਹਿ ਕੇ ਫੋਨ ਕਰ ਦਿੰਦਾ ਹੈ ਕਿ ਮੇਰੀ ਬੜੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ ਤੇ ਮੈਂ ਜਿਹੜਾ ਕਿ ਤੂੰ ਜੋ ਬੀਜੀ ਕਹਿ ਰਹੇ ਉਹਨੂੰ ਸਭ ਕੁਝ ਠੀਕ ਹੀ ਹੋਣਾ ਹੈ। ਠੀਕ ਹੈ, ਤੂੰ ਉਹਨਾਂ ਦੀ ਗੱਲ ਸੁਣ। ਵਿਚਾਰੀ 3 ਵਾਰ ਫੋਨ ਕਰਦੀ ਤਾਂ ਵੀ ਉਹਨਾਂ ਦੀ ਗੱਲ ਨਹੀਂ ਮੰਨਦਾ। ਠੀਕ ਹੈ, ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਉਹ ਪੁਰਾਣੇ ਵਿਚਾਰਾਂ ਵਾਲਾ ਹੈ, ਆਪਣੀ ਪਤਨੀ ਦੀ ਗੱਲ ਨਾ ਸੁਣਨ ਵਾਲਾ ਹੈ, ਪਰ ਅਖੀਰ ਤੇ ਗੱਲ ਨੂੰ ਦੇ ਨਾ ਸਮਝਣ ਵਾਲਾ, ਪਰ ਅਖੀਰ ਤੇ ਕਾਂਗੀ ਦੇ ਅੰਤ ਵਿੱਚ ਉਹਨੂੰ ਸਮਝ ਆਉਂਦੀ ਹੈ ਕਿ ਜੋ ਉਹਦੀ ਪਤਨੀ ਕਹਿ ਰਹੀ ਸੀ ਸਿਜਨਾ ਉਹ ਠੀਕ ਹੈ ਤੇ ਜੋ ਉਹਦੀ ਮਾਂ ਬੀਜੀ ਕਹਿ ਰਹੀ ਗਲਤ ਹੈ, ਇਸ ਲਈ ਉਹਦਾ ਸਾਥ ਦਿੰਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਅਸੀਂ ਜਿਹੜਾ ਕਿ ਤੁਹਾਡੇ ਜਿਹੜਾ ਪੇਟ ਵਿੱਚ ਬੱਚਾ ਪਾਲਿਆ ਉਹਨੂੰ ਰੱਖਣਾ ਹੈ, ਭਰੂਣ ਹੱਤਿਆ ਨਹੀਂ ਕਰਨੀ। ਨੈਕਸਟ ਹੈ ਮਾਸੀ। ਮਾਸੀ ਸੀ ਕਾਂਗੀ ਦੇ ਸਹਾਇਕ ਪਾਤਰ ਹੈ, ਸਫਾਈ ਕਰਮਚਾਰੀ ਹੈ, ਚਾਹੇ ਉਹ ਪੜ੍ਹੀ ਲਿਖੀ ਨਹੀਂ ਹੈ ਪਰ ਉਸਦੀ ਸੋਚ ਜਿਹੜੀ ਕਿ ਨਵੀਂ ਹੈ, ਉਹ ਭਰੂਣ ਹੱਤਿਆ ਦੇ ਖਿਲਾਫ ਹੈ। ਠੀਕ ਹੈ, ਉਹ ਸਿਜਨਾ ਦਾ ਸਾਥ ਦਿੰਦੀ ਹੈ, ਉਹਨੂੰ ਸਹੀ ਤੇ ਗਲਤ ਦੀ ਸਮਝ ਹੈ ਤੇ ਉਹਨੂੰ ਸਮਝਾਉਂਦੀ ਹੈ ਕਿ ਤੈਨੂੰ ਇਸਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਉਹਨੂੰ ਪਿਆਰ ਨਾਲ ਸਮਝਾਉਂਦੀ ਵੀ ਹੈ, ਹਾਂ ਹੌਸਲਾ ਦੇਣ ਵਾਲੀ ਹੈ। ਠੀਕ ਹੈ, ਤੇ ਗੁੱਸੇ ਖੋਰ ਵੀ ਹੈ, ਜਦੋਂ ਸਟਾਰਟਿੰਗ ਦੇ ਵੀ ਜਦੋਂ ਬੀਜੀ ਆਉਂਦੇ ਹੈ ਪੈਰ ਲਗਾਉਂਦੇ ਹੈ ਸਫਾਈ ਤੇ, ਉਹਨੂੰ ਗੁੱਸੇ ਨਾਲ ਬੋਲਦੀ ਵੀ ਹੈ। ਨੈਕਸਟ ਹੈ ਡਾਕਟਰ। ਡਾਕਟਰ ਇਸੀ ਕਾਂਗੀ ਜਿਹੜੀ ਸਹਾਇਕ ਪਾਤਰ ਹੈ, ਜੋ ਕਲੀਨਿਕ ਦੇ ਵਿੱਚ ਜਿਹੜਾ ਕਿ ਲੇਡੀ ਡਾਕਟਰ ਦਾ ਕੰਮ ਕਰਦੀ ਹੈ ਤੇ ਉਸਦੇ ਕਲੀਨਿਕ ਦੇ ਵਿੱਚ ਬੀਜੀ ਦੇ ਸਿਜਨਾ ਆਉਂਦੇ ਹਨ ਅਲਟਰਾ ਸਾਊਂਡ ਕਰਾਉਣ ਦੇ ਲਈ। ਤੇ ਡਾਕਟਰ ਹੈ ਉਹ ਬੀਜੀ ਨੂੰ ਸਮਝਾਉਂਦੇ ਕਿ ਸਾਡੇ ਕਲੀਨਿਕ ਦੇ ਵਿੱਚ ਅਜਿਹਾ ਕੰਮ ਨਹੀਂ ਹੁੰਦਾ, ਜੋ ਤੁਸੀਂ ਕਰ ਰਹੇ ਹੋ ਗਲਤ ਹੈ। ਤੇ ਸਿਜਨਾ ਨੂੰ ਵੀ ਸਮਝਾਉਂਦੀ ਕਿ ਜੇ ਪੜ੍ਹੇ ਲਿਖੇ ਤੁਹਾਡੇ ਵਰਗੇ ਲੋਕ ਅਜਿਹਾ ਕੰਮ ਕਰਨਗੇ ਤੇ ਬਾਕੀ ਲੋਕਾਂ ਦਾ ਕੀ ਹੋਵੇਗਾ। ਠੀਕ ਹੈ, ਇਸਦੇ ਲਈ ਤੈਨੂੰ ਆਵਾਜ਼ ਉਠਾਉਣੀ ਚਾਹੀਦੀ, ਉਹ ਸਿਜਨਾ ਨੂੰ ਸਮਝਾਉਂਦੀ ਹੈ। ਠੀਕ ਹੈ, ਇਹ ਅਖੀਰ ਤੇ ਠੀਕ ਹੈ ਜਦੋਂ ਸਿਜਨਾ ਬੈਗ ਚੱਕ ਕੇ ਤੁਰਦੀ ਹੈ ਤੈਨੂੰ ਲੱਗਦਾ ਕਿ ਬਾਹਰੋਂ ਠੰਡੀ ਹਵਾ ਆ ਰਹੀ ਹੈ, ਭਾਵ ਕਿ ਉਹਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਵਾਕਈ ਉਹਨੂੰ ਬਦਲਾਵ ਆਵੇਗਾ ਜ਼ਰੂਰ, ਕਿਉਂਕਿ ਹੁਣ ਜਿਹੜੀ ਕੀ ਹੈ ਹੁਣ ਅੱਜ ਤੋਂ ਬਾਅਦ ਕੁੜੀਆਂ ਮੁੰਡਿਆਂ ਦੇ ਚਾਰ ਕੋਈ ਫਰਕ ਨਹੀਂ ਕਰੇਗਾ। ਜਦ ਮਾਂ ਨੇ ਇੱਕ ਆਵਾਜ਼ ਉਠਾ ਲਈ, ਠੀਕ ਹੈ, ਮਾਂ ਇੱਕ ਆਵਾਜ਼ ਉਠਾ ਲਵੇ ਤਾਂ ਜਿਹੜਾ ਕਿ ਇਹਨੂੰ ਪੂਰਾ ਸਮਾਜ ਵੀ ਬਦਲ ਨਹੀਂ ਸਕਦਾ। ਠੀਕ ਹੈ, ਕਲੀਅਰ ਹੈ ਕਿਹੜੇ ਕਿਹੜੇ ਪਾਤਰ ਹੈ ਤੇ ਉਹਨਾਂ ਪਾਤਰਾਂ ਦਾ ਇਸ ਇਕਾਂਗ ਵਿੱਚ ਕੀ ਰੋਲ ਹੈ। ਹੁਣ ਜਦੋਂ ਬੇਟਾ ਇਸਦੇ ਵਿੱਚ 5-4 marks ਦਾ ਕੁਸ਼ਚਨ ਆਉਣਾ, ਠੀਕ ਹੈ, ਇੱਕ ਆਉਣਗੇ ਕਰੈਕਟਰ ਸਕੈਚ ਤੇ ਬਾਕੀ ਜਿਹੜੇ 3-4 questions ਜਿਹੜੇ ਹੈਗੇ ਆ ਬੈਕ ਐਕਸਰਸਾਈਜ਼ ਵਾਲੇ। ਠੀਕ ਹੈ, ਆਪਾਂ ਕਰੈਕਟਰ ਸਕੈਚ ਕਰਨੇ ਤੇ ਕਰੈਕਟਰ ਸਕੈਚ ਨੂੰ ਪਲੀਜ਼ ਪੁਆਇੰਟ ਬਣਾ ਕੇ ਐਕਸਪਲੇਨ ਕਰਨਾ। ਨਿਤਿਆ ਲਾਸਟ ਟਾਈਮ ਗਲਤ ਸੀ ਨਾ ਬੇਟਾ। ਠੀਕ ਹੈ, ਜੇ ਇੱਕ ਪਾਤਰ ਆਇਆ ਬਾਕੀ ਪਾਤਰਾਂ ਦੇ ਬਾਰੇ ਨਹੀਂ ਲਿਖਣਾ, ਇੱਕ ਪਾਤਰ ਦੇ ਹੈਡਿੰਗ ਲਿਖ ਕੇ ਉਹਨੂੰ ਐਕਸਪਲੇਨ ਕਰਨਾ ਹੈ 4-5 lines ਦੇ ਵਿੱਚ। ਹਰੇਕ ਹੈਡਿੰਗ ਨੂੰ ਘੱਟੋ ਘੱਟ ਕਿਸੇ ਨੂੰ 2-3 lines ਦੇ ਵਿੱਚ, ਕਿਸੇ ਨੂੰ 4 lines ਦੇ ਵਿੱਚ, ਹਰੇਕ ਹੈਡਿੰਗ ਨੂੰ ਐਕਸਪਲੇਨ ਕਰਨਾ। ਪਹਿਲਾਂ ਹੈਡਿੰਗ ਆਪਣੇ ਮਾਇੰਡ 'ਚ ਸੋਚ ਲਓ ਕਿਹੜੇ ਕਿਹੜੇ ਹੈਡਿੰਗ ਅਸੀਂ ਲਿਖਣੇ ਆ। ਠੀਕ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ ਜਿਹੜੇ ਸਿਜਨਾ ਮਾਸੀ ਤੇ ਡਾਕਟਰ ਇਹਦੇ ਖਿਲਾਫ ਹਨ, ਬਾਕੀ ਜਿਹੜੇ ਕੀ ਉਹਦੇ ਪੱਖ ਵਿੱਚ ਹਨ। ਠੀਕ ਹੈ, ਫਿਰ ਉਹ ਆਪਾਂ ਜਿਹੜਾ ਕਿ ਲੈ ਕੇ ਹੈਡਿੰਗ ਬਣਾਵਾਂਗੇ। ਹੁਣ ਉਹਨਾਂ ਹੈਡਿੰਗ ਨੂੰ ਤੁਸੀਂ ਐਕਸਪਲੇਨ ਕਰਨਾ। ਠੀਕ ਹੈ ਜੀ, 4 marks ਦਾ ਕੁਸ਼ਚਨ ਆ ਜਾਏਗਾ।
ਠੀਕ ਹੈ ਹੁਣ ਆਪਾਂ ਹੈਡਿੰਗ ਲਿਖਦੇ ਹਾਂ ਤੁਸੀਂ ਨਾਲ ਨਾਲ ਆਪਣੀ ਫੇਅਰ ਨੋਟ ਰਫ ਨੋਟਬੁੱਕ ਤੇ ਲਿਖਣੇ ਆ ਸਾਰੇ ਹੈਡ ਠੀਕ ਹੈ ਜਲਦੀ ਕੱਢੋ ਬੇਟਾ ਆਪਣੀ ਨਾਪ ਨੋਟ ਪਹਿਲਾਂ ਆਪਾਂ ਕਰਾਂਗੇ ਸੀਜ਼ਨਾਂ ਦਾ ਸੀਜ਼ਨਾਂ ਠੀਕ ਹੈ ਪਾਤਰ ਸਾਰੀ ਹੁਣ ਜਿਹੜਾ ਮੇਨ ਇਕਾਂਗੀ ਦਾ ਜਿਹੜਾ ਵਿਸ਼ਾ ਹੁੰਦਾ ਨਾ ਉਹ ਜਿਹੜਾ ਪੁਆਇੰਟ ਹਰੇਕ ਦੇ ਵਿੱਚ ਆਉਂਦਾ ਇਹ ਧਿਆਨ ਰੱਖੋ ਜੋ ਇਕਾਂਗੀ ਦਾ ਜਿਹੜਾ ਮੇਨ ਵਿਸ਼ਾ ਹੁੰਦਾ ਨਾ ਇਹਦਾ ਵਿਸ਼ਾ ਕੀ ਭਰੂਣ ਹੱਤਿਆ ਮਤਲਬ ਉਹ ਵਾਲਾ ਪੁਆਇੰਟ ਆਪਾਂ ਹਰੇਕ ਕਰੈਕਟਰ ਸਕੈਚ ਵਿੱਚ ਲਿਖਣਾ ਹੀ ਲਿਖਣਾ ਹੈ ਠੀਕ ਹੈ ਕਿਸੇ 'ਚ ਲਿਖਾਂਗੇ ਉਹਦੇ ਖਿਲਾਫ ਹੈ ਉਹਦੇ ਹੱਕ ਵਿੱਚ ਹੈ ਠੀਕ ਹੈ ਬਸ ਇੰਨਾ ਹੀ ਫਰਕ ਹੈ ਇਹ ਦਿਮਾਗ 'ਚ ਰੱਖਿਆ ਕਰੋ ਜਦੋਂ ਵੀ ਕਰੈਕਟਰ ਸਕੈਚ ਆਵੇ ਜਿਹੜਾ ਇਕਾਂਗੀ ਦਾ ਮੇਨ ਸਬਜੈਕਟ ਹੁੰਦਾ ਮੇਨ ਵਿਸ਼ਾ ਉਹ ਹਰੇਕ ਪਾਤਰ ਸਾਰੀ ਵਿੱਚ ਆਉਣਾ ਹੀ ਆਉਣਾ ਠੀਕ ਹੈ ਸਭ ਤੋਂ ਪਹਿਲਾਂ ਆਪਾਂ ਸਿਰਜਣਾ ਦੀ ਪਾਤਰ ਸਾਰੀ ਕਰਾਂਗੇ ਸਭ ਤੋਂ ਪਹਿਲਾਂ ਹਰੇਕ ਦੇ ਵਿੱਚ ਆਪਾਂ ਜਾਣ ਪਛਾਣ ਲਿਖਣੀ ਲਿਖਣੀ ਹੈ ਇੰਟਰੋਡਕਸ਼ਨ ਠੀਕ ਹੈ ਚਾਹੇ ਸਿਰਜਣਾ ਦੀ ਇਕਾਂਗੀ ਆ ਗਈ ਹੈ ਚਾਹੇ ਸੋਰੀ ਸਿਰਜਣਾ ਦਾ ਪਾਤਰ ਉਸਾਰੀ ਹੈ ਚਾਹੇ ਬੀਜੀ ਦੀ ਹੈ ਚਾਹੇ ਕੁਲਦੀਪ ਦੀ ਹਰੇਕ ਦੇ ਵਿੱਚ ਆਪਾਂ ਇੰਟਰੋਡਕਸ਼ਨ ਵਾਲਾ ਪੁਆਇੰਟ ਲਿਖਣਾ ਹੀ ਲਿਖਣਾ ਠੀਕ ਹੈ ਹੁਣ ਸਿਰਜਣਾ ਦੇ ਵਿੱਚ ਜਾਣ ਪਛਾਣ ਕੀ ਲਿਖਾਂਗੇ ਕਿ ਸਿਰਜਣਾ ਕੀ ਹੈ ਜਿਹੜੀ ਇਹ ਇਕਾਂਗੀ ਦੀ ਮੁੱਖ ਪਾਤਰ ਹੈ ਤੁਹਾਨੂੰ ਦੱਸਿਆ ਨਾ ਕਿਹੜੇ ਕਿਹੜੇ ਮੁੱਖ ਪਾਤਰ ਹੈ ਠੀਕ ਹੈ ਫਸਟ ਲਾਈਨ ਆਪਾਂ ਕੀ ਲਿਖਾਂਗੇ ਜਿਹੜੀ ਸਿਰਜਣਾ ਇਕਾਂਗੀ ਦੀ ਮੁੱਖ ਪਾਤਰ ਤੁਹਾਨੂੰ ਦੱਸਿਆ ਨਾ ਮੁੱਖ ਪਾਤਰ ਕਿਹੜੇ ਤੇ ਸਹਾਇਕ ਕਿਹੜੇ ਠੀਕ ਹੈ ਜਾਣ ਪਛਾਣ ਚੋਂ ਲਿਖਾਂਗੇ ਕਿ ਸਿਰਜਣਾ ਇਕਾਂਗੀ ਦੀ ਮੁੱਖ ਪਾਤਰ ਹੈ ਕਿ ਸਾਰੀ ਇਕਾਂਗੀ ਜਿਹੜੀ ਕੀ ਹੈ ਉਸ ਦੁਆਲੇ ਜਿਹੜੀ ਕੀ ਹੈ ਘੁੰਮਦੀ ਹੈ ਠੀਕ ਹੈ ਫਿਰ ਆਪਾਂ ਲਿਖਾਂਗੇ ਉਹ ਪੜ੍ਹੀ ਲਿਖੀ ਲੜਕੀ ਹੈ ਤੇ ਨੌਕਰੀ ਕਰਦੀ ਹੈ ਤੇ ਉਸਦੇ ਪਹਿਲਾਂ ਹੀ ਇੱਕ ਧੀ ਹੈ ਠੀਕ ਹੈ ਇੰਟਰੋਡਕਸ਼ਨ 3-4 ਲਾਈਨਸ ਲਿਖਣੀਆਂ ਕਲੀਅਰ ਹੋ ਗਿਆ ਠੀਕ ਹੈ ਹਰੇਕ ਹੈਡਿੰਗ ਹਰੇਕ ਪਾਤਰ ਸਾਰੀ ਵਿੱਚ ਚਾਰ ਮਿੰਟਾਂ ਆਪਾਂ ਲਿਖਣੀ ਲਿਖਣੀ ਠੀਕ ਹੈ ਸਮਝ ਆ ਗਈ ਇਹਨੂੰ ਐਕਸਪਲੇਨ ਜ਼ਰੂਰ ਕਰੋ ਆਪਣੀ ਕਾਪੀ ਦੇ ਖਾਲੀ ਹੈਡਿੰਗ ਨਹੀਂ ਲਿਖਣਾ ਠੀਕ ਹੈ ਸ਼ੋਰਟ ਫਾਰਮ ਚ ਲਿਖਿਆ ਕਰੋ ਚਾਹੇ ਫੁੱਲ ਸੈਂਟੈਂਸ ਲਿਖਣਾ ਸ਼ੋਰਟ ਫਾਰਮ ਚ ਲਿਖੋ ਤਾਂ ਹੀ ਤੁਹਾਨੂੰ ਲਰਨ ਰਹੇਗਾ ਕਿਉਂਕਿ ਦੇਖੋ ਜੇ ਤੁਸੀਂ ਅੱਜ ਸਮਝ ਲਓਗੇ ਠੀਕ ਹੈ ਆਪ ਤੁਹਾਡੇ 6 ਮਾਰਕਸ ਪੱਕੇ ਹੋ ਜਾਣਗੇ ਫਿਰ ਆਪਾਂ 1 ਮਾਰਕਸ ਕੁਐਸਚਨ ਕਰਾਂਗੇ ਠੀਕ ਹੈ 4 ਮਾਰਕ ਦਾ ਕੁਐਸਚਨ ਆਣੇ ਲੋਂਗ ਤੇ 2 ਮਾਰਕਸ ਦੇ 2 ਜਾਂ 3 ਮਾਰਕਸ ਦੇ ਠੀਕ ਹੈ 1 ਮਾਰਕਸ ਕੁਐਸਚਨ ਆਣੇ ਠੀਕ ਹੈ ਜਿਹਦੇ ਵਿੱਚ ਤੁਹਾਨੂੰ ਰਾਈਟਰ ਦਾ ਨੇਮ ਆ ਸਕਦਾ ਤੇ ਬਾਕੀ ਕੋਈ ਵੀ ਕੁਐਸਚਨ ਠੀਕ ਹੈ ਠੀਕ ਹੈ ਨੈਕਸਟ ਹੈ ਸੈਕਿੰਡ ਪੁਆਇੰਟ ਜੋ ਤੁਹਾਨੂੰ ਮੈਂ ਦੱਸਿਆ ਇਕਾਂਗੀ ਦਾ ਜਿਹੜਾ ਵਿਸ਼ਾ ਹੁੰਦਾ ਠੀਕ ਹੈ ਜੋ ਵਿਸ਼ਾ ਕੀ ਇਕਾਂਗੀ ਦਾ ਮੇਨ ਭਰੂਣ ਹੱਤਿਆ ਹੁਣ ਜਿਹੜੀ ਸਿਰਜਣਾ ਕੀ ਭਰੂਣ ਹੱਤਿਆ ਦੇ ਖਿਲਾਫ ਹੈ ਬੇਟਾ ਠੀਕ ਹੈ ਸਿਰਜਣਾ ਕੀ ਹੈ ਭਰੂਣ ਹੱਤਿਆ ਦੇ ਖਿਲਾਫ ਹੈ ਆਨਲਾਈਨ ਸਟੂਡੈਂਟ ਵੀ ਲਿਖੋ ਬੇਟਾ ਨਾਲ ਨਾਲ ਆਨਲਾਈਨ ਸਟੂਡੈਂਟ ਭਰੂਣ ਹੱਤਿਆ ਦੇ ਇੱਕ ਸੈਕਿੰਡ ਬੇਟਾ ਹਾਂ ਪਹਿਲਾਂ ਹੀ ਆਲਰੇਡੀ ਇੱਕ ਧੀ ਹੁੰਦੀ ਨਾ ਇਹ 1 ਮਾਰਕਸ ਕੁਐਸਚਨ ਵੀ ਆਣੇ ਠੀਕ ਹੈ ਨੈਕਸਟ ਹੈ ਭਰੂਣ ਹੱਤਿਆ ਦੇ ਖਿਲਾਫ ਠੀਕ ਹੈ ਸਿਰਜਣਾ ਇਕਾਂਗੀ ਜਿਹੜੀ ਸਿਰਜਣਾ ਹੈ ਉਹ ਭਰੂਣ ਹੱਤਿਆ ਦੇ ਖਿਲਾਫ ਹੈ ਉਹ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਕਰਦੀ ਠੀਕ ਹੈ ਕੋਈ ਫਰਕ ਨਹੀਂ ਕਰਦੀ ਠੀਕ ਹੈ ਜਦੋਂ ਬੀਜੀ ਯਾਨੀ ਕਿ ਉਹਦੀ ਸੱਸ ਉਹਨੂੰ ਜ਼ਬਰਦਸਤੀ ਕਲੀਨਿੰਗ ਕਲੀਨਿਕ ਲੈ ਕੇ ਜਾਂਦੇ ਹਨ ਉਹਦੀ ਸਕੈਨਿੰਗ ਕਰਵਾਉਣ ਦੇ ਲਈ ਜਾਂ ਅਲਟਰਾਸਾਊਂਡ ਕਰਵਾਉਣ ਦੇ ਲਈ ਸਪੈਲਿੰਗ ਧਿਆਨ ਆ ਠੀਕ ਹੈ ਅਲਟਰਾਸਾਊਂਡ ਕਰਵਾਉਣ ਦੇ ਲਈ ਜਾਂ ਸਕੈਨਿੰਗ ਕਰਵਾਉਣ ਦੇ ਲਈ ਤਾਂ ਉਸਦੇ ਲਈ ਠੀਕ ਹੈ ਉਹ ਆਵਾਜ਼ ਉਠਾਉਂਦੀ ਹੈ ਤੇ ਕਹਿੰਦੀ ਹੈ ਕਿ ਬੀਜੀ ਜੋ ਤੁਸੀਂ ਕਰ ਰਹੇ ਹੋ ਉਹ ਗਲਤ ਹੈ ਠੀਕ ਹੈ ਆਪਣੀ ਸੱਸ ਨੂੰ ਕੀ ਕਹਿੰਦੀ ਹੈ ਬੀਜੀ ਜੋ ਤੁਸੀਂ ਕਰ ਰਹੇ ਹੋ ਕੀ ਹੈ ਗਲਤ ਹੈ ਠੀਕ ਹੈ ਅੱਜ ਕੱਲ ਮੁੰਡੇ ਕੁੜੀਆਂ ਕੀ ਹਨ ਬਰਾਬਰ ਹਨ ਉਹਨੂੰ ਸਮਝਾਉਂਦੀ ਹੈ ਕੁੜੀਆਂ ਵੀ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਅੱਜ ਖੜੀਆਂ ਹੋ ਸਕਦੀਆਂ ਹਨ ਉਹਨਾਂ ਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੁੰਦੀ ਠੀਕ ਹੈ ਆਪਾਂ 3-4 ਲਾਈਨ ਚ ਐਕਸਪਲੇਨ ਕਰ ਲਿਆ ਸਮਝ ਲੱਗ ਗਈ ਐਕਸਪਲੇਨ ਕਿੱਦਾਂ ਕਰਨਾ ਠੀਕ ਹੈ ਹੈਡਿੰਗ ਨਹੀਂ ਖਾਲੀ ਲਿਖਣੀ ਐਕਸਪਲੇਨ ਕਰਨਾ ਹੈਡਿੰਗ ਲਿਖੋ ਕਿਤੇ ਨਹੀਂ ਮਿਲਣੇ ਕਲੀਅਰ ਬੇਟਾ ਸਾਰਿਆਂ ਨੂੰ ਕਿੱਦਾਂ ਲਿਖਣਾ ਵਾਲਾ ਪੁਆਇੰਟ ਚਲੋ ਹੁਣ ਆਪਾਂ ਥਰਡ ਪੁਆਇੰਟ ਕਰਦੇ ਹਾਂ ਪੜ੍ਹੀ ਲਿਖੀ ਹਾਂ ਪੜ੍ਹੀ ਲਿਖੀ ਲਿਖ ਦਿੰਦੇ ਨੈਕਸਟ ਪੁਆਇੰਟ ਪੜ੍ਹੀ ਲਿਖੀ ਲੜਕੀ ਥਰਡ ਹੈ
पढ़ी लिखी औरत, ठीक है, पढ़ी लिखी औरत सानू कितों पता चलता है क्यों की कर दी है, नौकरी कर दी है, ठीक है। सीजना की पढ़ी लिखी लड़की है, वो नौकरी कर दी है, ठीक है, ते वो नवे विचारा वाली औरत है, ठीक है, नवे विचारा वाली औरत है, उसनू सही अते गलत दी समझ है। बेटा सही गलत दी समझ उन्हों ही होंगी जिहड़ा पढ़िया लिखे इंसान हो, ठीक है, अनपढ़ लोगों नू, ठीक है, वो अंधविश्वासी नहीं है, ठीक है। सृजना की पढ़ी लिखी लड़की है, औरत है, वो नौकरी करती है, वो नवे विचारा वाली औरत है, ते सही गलत दी उन्हों समझ है, ठीक है, क्लियर है पॉइंट। नेक्स्ट है फोर्थ पॉइंट, शांत सुभा दी, ठीक है, शांत सुभा दी कितों पता चलता, देखो दी बीजी बेचारी उन्हें जबरदस्ती, ठीक है, बीजी उन्हें कितना गलत बोलती है, ठीक है, ये तो तक कि उन्हें घरों बाहर निकलने लिए भी कह देती है, उसका पति भी उसका साथ नहीं दिंदा, एक बारी नहीं गल सुनता, दो बारी नहीं, तीसरी भी जिहड़ा कि उह शांति नाल काम लैंदी है, ठीक है, अपनी बीजी नाल कदे उन्हें उन्हें पता चले कांगी कोई उन्हें गलत वर्ड नहीं यूज किया, ठीक है, ठीक है, गलत शब्दों की वरतों नहीं की, भाव कि वड्डियां दा आदर करती है, अपनी बीजी दे जबरदस्ती लैके आने के बावजूद भी, ठीक है, उन्होंने गलत गल नहीं करती, तो ना ही अपने पति के खिलाफ कुछ बोलती है, ठीक है। इस तो पता चलता है कि सृजना आई सी कांगी की बड़े शांत सुभा की औरत है, एक्सप्लेन कर लो ना, ठीक है, उसका पति भी उन्होंने गलत बोलता है, ठीक है, उसका साथ नहीं दिता, हाँ जी बेटा, हाँ, ठीक है, बड़ी निम्रता दे नाल गल करती है, ठीक है, बीजी बेचारी उन्हें जबर बीजी जी उन्हें जबरदस्ती लैके आते, पर फिर भी बेटा वो की है उन्होंने गलत ढंग नाल नहीं बोलती, वो वड्डियां दा आदर करती, वड्डियां दी रिस्पैक्ट करती है, क्लीयर है, समझ लगी किस तरह करना बेटा एक पॉइंट। नेक्स्ट चलिए, चलो शाबाश, अच्छी तरह करना है, क्योंकि अज जो तुम कर लिया ना तो थोड़े 6 मार्क्स पूरे हुए हैं, जेडे बच्चे ने नोटबुक नहीं भी बनाई ध्यान ना सुनो, ठीक है, और नेक्स्ट करांगे अपने हकां लई आवाज उठाण वाली, अपने हकां लई आवाज उठाण वाली, ठीक है। एकांगी दे अंत विच बेटा सानू पता चलता ना कि जदों उहदा पति वी उहदी गल नहीं सुनदा, ठीक है, बीजी भी उहदी कोई गल नहीं सुनदे, ते डाक्टर दी जो समझांदी कि तू पढ़ी लिखी औरत है, ठीक है, पढ़िया लिखिया लड़कियां ऐसा नहीं कर दिया, ते कांगी दे खी ते ओ बैग चकदी है, ते अपनी सस नू की कहंदी कि मैं पढ़ी लिखी हाँ, ठीक है, अपने पेट विच पल रही सीजना नू, ठीक है, मैं खुद पढ़ा लिखा सकती हाँ, मैनू किसे दी लोड़ नहीं है, मेरी सीजना वड्डी हो के एक रुख बनेगी, मेरा, ठीक है, ठीक है, मेरा नाम रोशन करेगी, ये लाइन लिखनी है, ठीक है, की कहंदी अपने हकां लई आवाज उठाने वाली एकांगी दे अंत विच जदों दा पति भी उहदी गल नहीं सुनदा, उहदी सस भी उहदी गल नहीं सुनदी, ते डॉक्टर भी उहनूं समझांदी है, ठीक है, ते बैग चुक के चली जांदी है, ते कहंदी है की कह के जांदी है कि मैनू किसे दे सहारे दी लोड़ नहीं है, मेरे पेट भी जो सृजना पल रही है उहदा पेट मैं खुद भर सकदी हां, उहनूं पढ़ा लिखा सकदी हाँ, ठीक है, मेरी सृजना वड्डी हो के एक रुख बनेगी, ठीक है, ते मैं उन्हों किसे मैनू किसे दे सहारे दी लोड़ नहीं है, भाव कि अपने हक्कां दे प्रति सुचेत है, ठीक है, क्लियर है बेटा पॉइंट। अखीर ते कहंदी है कि मेरी धी जिहड़ी सृजना एक रुख बनेगी, रुख मतलब पेड़ जिहड़े आले दुआले की फैलांदे आ खुशबू, ठीक है, इसे तरह कहंदी कि वड्डी होएगी, वड्डी हो के, ठीक है, ते एक रुख बनेगी, जिस तरह रुख बेटा सानू सब कुछ दिंदे हन, खुशबू फैलाउंदे हन, फल फूल दिंदे, उसे तरह मेरी धी भी कहंदे एक रुख बनेगी, वड्डी बनेगी, वड्डा मतलब तरक्की हासिल करेगी, उन्हें एक सिंबल लिया, ठीक है, क्लियर है वाला पॉइंट बेटा, ठीक है, किन्ने पॉइंट आप कर ले 5, ठीक है। नेक्स्ट आप करेंगे एक होर पॉइंट कर लो, कोई पॉइंट बोलो, होर को बोलो, हाँ जी,
ਮੁੰਡੇ ਤੇ ਕੁੜੀ ਵਿੱਚ ਫਰਕ ਨਾ ਕਰਨ ਵਾਲੀ ਉਹ ਭਰੂਣ ਔਰ ਲੱਗ ਵੀ ਪੁਆਇੰਟ ਬਣਾ ਸਕਦੇ ਆ ਉਹ ਭਰੂਣ ਹੱਤਿਆ ਲਿਖਿਆ ਪਰ ਲੱਗ ਵੀ ਬਣਾ ਸਕਦੇ ਆ ਦੱਸਣਗੇ ਹਾਂ ਸਹਿਣਸ਼ੀਲਤਾ ਵਾਲੀ ਬੜੀ ਬੜੇ ਹੌਸਲੇ ਨਾਲ ਸਭ ਕੁਛ ਸਹਿ ਜਾਂਦੀ ਹੈ ਉਹ ਸ਼ਾਂਤ ਸੁਭਾਅ ਵਾਲਾ ਹੀ ਹੋ ਗਿਆ ਬੇਟਾ ਮੁੰਡੇ ਤੇ ਕੁੜੀ ਵਿੱਚ ਫਰਕ ਨਾ ਕਰਨ ਵਾਲੀ ਫਰਕ ਨਾ ਕਰਨ ਵਾਲੀ ਠੀਕ ਹੈ ਸਿਜਨਾ ਕੀ ਹੈ ਮੁੰਡੇ ਦੇ ਕੁੜੀ ਵਿੱਚ ਕੋਈ ਫਰਕ ਨਹੀਂ ਕਰਦੀ ਠੀਕ ਹੈ ਉਸਦੀ ਇੱਕ ਪਹਿਲਾਂ ਹੀ ਧੀ ਹੈ ਠੀਕ ਹੈ ਤੇ ਉਹ ਕਹਿੰਦੀ ਹੈ ਕਿ ਜੇ ਮੇਰੀ ਦੂਜੀ ਧੀ ਵੀ ਹੋ ਗਈ ਠੀਕ ਹੈ ਮੈਂ ਉਹਨੂੰ ਦੋਨਾਂ ਨੂੰ ਖੁਦ ਪੜ੍ਹਾ ਲਿਖਾ ਸਕਾਂਗੀ ਤੇ ਉਹਦੇ ਜੀਵਨ ਦੇ ਵਿੱਚ ਠੀਕ ਹੈ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਹੈ ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹਨ ਉਹ ਪੜ੍ਹ ਲਿਖ ਕੇ ਜਿਹੜਾ ਕਿ ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ ਹਨ ਆਪਣਾ ਵੀ ਧਿਆਨ ਰੱਖ ਸਕਦੀਆਂ ਤੇ ਆਪਣੇ ਮਾਤਾ ਪਿਤਾ ਦਾ ਵੀ ਧਿਆਨ ਰੱਖ ਸਕਦੀਆਂ ਕਲੀਅਰ ਹੈ ਠੀਕ ਹੈ ਘੱਟੋ ਘੱਟ 5-6 ਪੁਆਇੰਟ ਤੁਸੀਂ ਲਿਖਣੇ ਹੀ ਲਿਖਣੇ ਤੇ ਐਕਸਪਲੇਨ ਕਰਨੇ ਹੈ ਠੀਕ ਹੈ 1 ਪੇਜ ਦਾ ਟੋਟਲ ਤੁਹਾਡਾ ਕੁਐਸਚਨ ਬਣਨਾ ਚਾਹੀਦਾ ਹੋ ਗਿਆ ਨਾ ਸਮਝ ਆ ਗਈ ਅੱਛੀ ਤਰ੍ਹਾਂ ਪਹਿਲਾਂ ਦੱਸੋ ਇੱਕ ਪਾਤਰ ਸਾਰੀ ਚੰਗੀ ਤਰ੍ਹਾਂ ਸਮਝ ਆ ਗਈ ਤਾਂ ਆਪਾਂ ਨੈਕਸਟ ਕਰਾਂਗੇ ਆ ਗਈ ਸਮਝ ਆਨਲਾਈਨ ਸਟੂਡੈਂਟ ਬੇਟਾ ਸਮਝ ਆ ਗਈ ਸਾਰਿਆਂ ਨੂੰ ਸ਼ਾਂਤ ਸੁਭਾਅ ਵਾਲੀ ਔਰਤ ਹੈ ਠੀਕ ਹੈ ਜਦੋਂ ਉਹਦੀ ਸੱਸ ਉਹਦੇ ਨਾਲ ਗਲਤ ਬੋਲਦੀ ਏ ਉਹਨੂੰ ਘਰੋਂ ਬਾਹਰ ਨਿਕਲਣ ਲਈ ਕਹਿ ਦਿੰਦੀ ਏ ਠੀਕ ਹੈ ਇੱਥੋਂ ਤੱਕ ਕਹਿ ਦਿੰਦੀ ਏ ਕਿ ਮੈਂ ਦਾਜ ਤੇਰੀ ਧੀ ਨੂੰ ਨਹੀਂ ਦੇਣਾ ਗੁਰਦੁਆਰੇ ਮੰਦਰ ਤੇ ਲੇਖੇ ਲਾ ਦੇਣਾ ਹੈ ਤਾਂ ਫਿਰ ਵੀ ਆਪਣੀ ਸੱਸ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਦੀ ਤੇ ਜਦੋਂ ਪਤੀ ਉਸਦਾ ਸਾਥ ਨਹੀਂ ਦਿੰਦਾ ਇਹ ਕਹਿ ਕੇ ਫੋਨ ਕੱਢ ਦਿੰਦਾ ਹੈ ਕਿ ਮੈਂ ਆਫਿਸ ਵਿੱਚ ਬੜਾ ਬਿਜ਼ੀ ਹਾਂ ਠੀਕ ਹੈ ਜੋ ਬੀਜੀ ਕਹਿ ਰਹੇ ਹਨ ਠੀਕ ਹੈ ਪਰ ਫਿਰ ਵੀ ਜਿਹੜਾ ਕਿ ਉਹਦੇ ਨਾਲ ਗੁੱਸੇ ਨਾਲ ਨਹੀਂ ਬੋਲਦੀ ਨਾ ਆਪਣੇ ਪਤੀ ਦੇ ਨਾਲ ਤੇ ਨਾ ਹੀ ਆਪਣੇ ਸੱਸ ਦੇ ਨਾਲ ਇਹਨਾਂ ਤੋਂ ਇਸ ਗੱਲਾਂ ਤੋਂ ਪਤਾ ਚੱਲਦਾ ਹੈ ਕਿ ਬੜੇ ਸ਼ਾਂਤ ਸੁਭਾਅ ਵਾਲੀ ਬੜੇ ਨਿਮਰਤਾ ਵਾਲੀ ਔਰਤ ਹੈ ਠੀਕ ਹੈ ਕਲੀਅਰ ਹੈ ਚਲੀਏ ਨੈਕਸਟ ਪਾਤਰ ਸਾਰੀ ਬਤਾ ਦੋ ਫਿਰ ਬੋਲਾ ਨੈਕਸਟ ਹੈ ਬੀਜੀ ਠੀਕ ਹੈ ਹੁਣ ਇਹਨਾਂ ਪੁਆਇੰਟ ਨੂੰ ਹੀ ਲੈ ਕੇ ਆਪਾਂ ਉਹ ਬਣਾਵਾਂਗੇ ਜੇ ਤੁਸੀਂ ਬੇਟਾ ਇੱਕ ਗੱਲ ਧਿਆਨ ਨਾਲ ਸੁਣੋ ਜੇ ਤੁਸੀਂ ਇੱਕ ਦੇ ਵੀ ਪੁਆਇੰਟ ਧਿਆਨ ਨਾਲ ਸਮਝ ਲਏ ਨਾ ਬਾਕੀ ਦੇ ਹੈਡਿੰਗ ਬਣਾਉਣੇ ਬੜੇ ਈਜ਼ੀ ਹੋ ਜਾਣਗੇ ਠੀਕ ਹੈ ਤੇ ਬਸ ਇਹ ਸਮਝ ਲਿਆ ਕਿ ਕਿਹੋ ਜਿਹੀ ਕਰੈਕਟਰ ਹੈ ਬਸ ਇੱਕ ਤੁਹਾਨੂੰ ਇਹ ਸਮਝ ਆਵੇ ਕਿ ਕਿਹੋ ਜਿਹੀ ਕਰੈਕਟਰ ਹੈ ਇਕਾਂਗੀ ਦੇ ਵਿੱਚ ਠੀਕ ਹੈ ਉਹਨਾਂ ਨੂੰ ਆਪਾਂ ਹੈਡਿੰਗ ਬਣਾ ਕੇ ਤੇ ਇੱਕ ਕਰੈਕਟਰ ਤੁਹਾਨੂੰ ਪੁਆਇੰਟ ਸਮਝ ਆਉਣਾ ਹੁਣ ਆਪਾਂ ਸਮਝਿਆ ਨਾ ਵੀ ਬੀਜੀ ਜਿਹੜੀ ਕਿ ਪੁਰਾਣੇ ਵਿਚਾਰਾਂ ਵਾਲੀ ਹੈ ਠੀਕ ਹੈ ਭਰੂਣ ਹੱਤਿਆ ਦੇ ਹੱਕ ਦੇ ਵਿੱਚ ਹੈ ਮੁੰਡੇ ਕੁੜੀ ਦੀ ਫਰਕ ਕਰਨ ਵਾਲੀ ਹੈ ਗੁੱਸੇਖੋਰ ਔਰਤ ਹੈ ਆਕੜਖੋਰ ਹੈ ਮੁੰਡੇ ਸਿਰਫ ਪੈਸੇ ਦੀ ਲਾਲਚੀ ਹੈ ਠੀਕ ਹੈ ਠੀਕ ਹੈ ਇਹਨੂੰ ਆਪਾਂ ਹੁਣ ਹੈਡਿੰਗ ਬਣਾਵਾਂਗੇ ਤੇ ਐਕਸਪਲੇਨ ਕਰਾਂਗੇ ਸਭ ਤੋਂ ਪਹਿਲਾਂ ਜਾਣ ਪਛਾਣ ਇੰਟਰੋਡਕਸ਼ਨ ਠੀਕ ਹੈ ਫਸਟ ਪੁਆਇੰਟ ਚਲੋ ਬੇਟਾ ਸੁਣੋ ਜਾਣ ਪਛਾਣ ਚ ਕੀ ਲਿਖਾਂਗੇ ਬੀਜੀ ਸਿਕਾਂਗੀ ਦੀ ਮੁੱਖ ਪਾਤਰ ਹੈ ਠੀਕ ਹੈ ਨਹੀਂ ਮੁੱਖ ਪਾਤਰ ਹੈ ਉਹ ਪੁਰਾਣੇ ਵਿਚਾਰਾਂ ਵਾਲੀ ਹੈ ਪੁਰਾਣੇ ਵਿਚਾਰਾਂ ਵਾਲੀ ਔਰਤ ਹੈ ਅਤੇ ਪੈਸੇ ਦੀ ਲਾਲਚੀ ਹੈ ਜਾਂ ਘਮੰਡੀ ਔਰਤ ਹੈ ਹਾਂ ਠੀਕ ਹੈ ਦੋ ਤਿੰਨ ਲਾਈਨਸ ਲਿਖ ਦੇਣੀ ਹੈ ਠੀਕ ਹੈ ਔਰ ਨੈਕਸਟ ਕਰਾਂਗੇ ਜੋ ਤੁਹਾਨੂੰ ਦੱਸਿਆ ਸੀ ਕਾਂਗੀ ਦਾ ਮੇਨ ਵਿਸ਼ਾ ਹੁੰਦਾ ਹੈ ਕੀ ਸੀ ਵਿਸ਼ਾ ਭਰੂਣ ਹੱਤਿਆ ਠੀਕ ਉਹਨਾਂ ਤੇ ਕੀ ਲਿਖਿਆ ਭਰੂਣ ਹੱਤਿਆ ਦੇ ਹੱਕ ਵਿੱਚ ਠੀਕ ਹੈ ਭਰੂਣ ਹੱਤਿਆ ਦੇ ਹੱਕ ਵਿੱਚ ਸਿਜਨਾ ਇਕਾਂਗੀ ਜਿਹੜੀ ਬੀਜੀ ਹੈ ਜੋ ਕਿ ਸੱਸ ਦਾ ਰੋਲ ਅਦਾ ਕਰੀਏ ਕਿਹਦਾ ਰੋਲ ਅਦਾ ਕਰੀਏ ਇੱਕ ਸੱਸ ਦਾ ਰੋਲ ਅਦਾ ਕਰੀਏ ਠੀਕ ਹੈ ਉਹ ਬੜੇ ਜਿਹੜੀ ਉਹ ਭਰੂਣ ਹੱਤਿਆ ਦੇ ਹੱਕ ਵਿੱਚ ਹੈ ਠੀਕ ਹੈ ਉਹ ਆਪਣੀ ਨੋਹ ਨੂੰ ਯਾਨੀ ਕਿ ਸਿਜਨਾ ਨੂੰ ਜ਼ਬਰਦਸਤੀ ਕਲੀਨਿੰਗ ਲੈ ਕੇ ਆਉਂਦੀ ਹੈ ਉਹਦੀ ਸਕੈਨਿੰਗ ਕਰਵਾਉਣ ਲਈ ਤਾਂ ਜੋ ਪਤਾ ਲੱਗ ਸਕੇ ਕਿ ਉਹਦੇ ਪੇਟ ਦੇ ਵਿੱਚ ਲੜਕਾ ਹੈ ਜਾਂ ਲੜਕੀ ਠੀਕ ਹੈ ਜੇ ਲੜਕੀ ਹੋਏਗੀ ਉਹਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦੇਣਾ ਚਾਹੁੰਦੀ ਸੀ ਠੀਕ ਹੈ ਕਿਉਂਕਿ ਸਿਜਨਾ ਦੇ ਪਹਿਲਾਂ ਹੀ ਇੱਕ ਲੜਕੀ ਸੀ ਠੀਕ ਹੈ
ਤੇ ਉਹ ਨਹੀਂ ਚਾਹੁੰਦੀ ਕਿ ਜਿਹੜਾ ਸਾਰਾ ਪੈਸਾ ਹੈ ਉਹਦੀ ਧਨ ਦੌਲਤ ਹੈ ਜਾਇਦਾਦ ਹੈ ਉਹਦੀ ਲੜਕੀ ਨੂੰ ਜਿਹੜੀ ਕਿ ਦਾਜ ਦੇ ਰੂਪ ਵਿੱਚ ਦੇਵੇ। ਕਲੀਅਰ ਹੈ ਪੁਆਇੰਟ ਬੇਟਾ? ਲਿਖ ਲੋਗੇ, ਸਪੇਨ ਕਰ ਲੋਗੇ? ਹਾਂਜੀ ਕਲੀਅਰ ਹੋ ਗਿਆ ਪੁਆਇੰਟ ਬੇਟਾ? ਲਿਖੋ ਨਾ ਫਿਰ ਨਾਲ ਨਾਲ, ਲਿਖਣਾ ਹੈ ਬੇਟਾ, ਲਿਖ ਲਿਆ ਬੇਟਾ? ਭਰੂਣ ਹੱਤਿਆ ਦੇ ਹੱਕ ਵਿੱਚ ਲਿਖੋ ਬੇਟਾ ਪੁਆਇੰਟ, ਐਕਸਪਲੇਨ ਕਰੋ ਆਪਣੀ ਕਾਪੀ ਦੇ। ਬੀਜੀ ਜਿਹੜੀ ਕਿ ਭਰੂਣ ਹੱਤਿਆ ਦੇ ਹੱਕ ਵਿੱਚ ਹੈ, ਉਹ ਜ਼ਬਰਦਸਤੀ ਸਿਜਨਾ ਨੂੰ ਕਲੀਨਿਕ ਲੈ ਕੇ ਜਾਂਦੀ ਹੈ ਇੱਕ ਮਿੰਟ ਅਲਟਰਾਸਾਊਂਡ ਕਰਾਉਣ ਲਈ, ਤਾਂ ਜੋ ਪਤਾ ਲੱਗ ਸਕੇ ਕਿ ਉਹਦੇ ਪੇਟ ਵਿੱਚ ਲੜਕਾ ਹੈ ਜਾਂ ਲੜਕੀ। ਜੇ ਲੜਕੀ ਹੋਈ ਤਾਂ ਉਹਨੂੰ ਜਨਮ ਲੈਣ ਤੋਂ ਪਹਿਲਾਂ ਹੀ ਉਹ ਮਾਰ ਦੇਣਾ ਚਾਹੁੰਦੀ ਸੀ, ਕਿਉਂਕਿ ਠੀਕ ਹੈ ਆਪਣੀ ਜਾਇਦਾਦ ਨੂੰ ਦਾਜ ਦੇ ਰੂਪ ਵਿੱਚ ਨਹੀਂ ਦੇਣਾ ਚਾਹੁੰਦੀ ਸੀ। ਠੀਕ ਹੈ, ਨੈਕਸਟ ਹੈ ਗੁੱਸੇਖੋਰ। ਥਰਡ ਹੈਡਿੰਗ ਗੁੱਸੇਖੋਰ। ਠੀਕ ਹੈ, ਇਕਾਂਗੀ ਦੇ ਵਿੱਚ ਉਹ ਬੜੀ ਗੁੱਸੇਖੋਰ ਔਰਤ ਦਿਖਾਈ ਗਈ ਹੈ। ਇਕਾਂਗੀ ਦੇ ਸ਼ੁਰੂ ਦੇ ਵਿੱਚ ਹੀ ਉਹ ਸਫਾਈ ਕਰਮਚਾਰਿਕਾ ਨਾਲ ਹੀ, ਠੀਕ ਹੈ, ਕਲੀਨਿਕ ਦੇ ਵਿੱਚ ਜੋ ਸਫਾਈ ਕਰਮਚਾਰਿਕਾ ਮਾਸੀ ਹੁੰਦੀ ਹੈ ਉਸ ਨਾਲ ਵੀ ਬੜੀ ਗੁੱਸੇ ਦੇ ਨਾਲ ਗੱਲ ਕਰਦੀ ਹੈ। ਭਾਵ ਕਿ ਸ਼ੁਰੂ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਜਿਹੜੀ ਬੀਜੀ ਹੈ ਉਹ ਬੜੀ ਗੁੱਸੇਖੋਰ ਔਰਤ ਹੈ। ਠੀਕ ਹੈ, ਇਸ ਤੋਂ ਇਲਾਵਾ ਆਪਣੀ ਨੂੰਹ ਦੇ ਨਾਲ, ਠੀਕ ਹੈ, ਬੜੀ ਗੁੱਸੇ ਨਾਲ ਗੱਲ ਕਰਦੀ ਹੈ। ਠੀਕ ਹੈ, ਉਹਨੂੰ ਜ਼ਬਰਦਸਤੀ ਕਲੀਨਿਕ ਲੈ ਕੇ ਆਉਂਦੀ ਹੈ ਤੇ ਜਦੋਂ ਉਹਨੂੰ ਫੋਨ ਕਰਕੇ ਆਪਣੇ ਪਤੀ ਨੂੰ, ਠੀਕ ਹੈ, ਸਿਜਨਾ ਆਪਣੇ ਪਤੀ ਨੂੰ ਫੋਨ ਕਰਦੀ ਹੈ ਤੇ ਉਹਨੂੰ ਗੁੱਸੇ ਨਾਲ ਬੋਲਦੀ ਹੈ ਕਿ ਤੇਰੀ ਹਿੰਮਤ ਕਿਸ ਤਰ੍ਹਾਂ ਹੋਈ, ਠੀਕ ਹੈ, ਮੇਰੇ ਪੁੱਛੇ ਬਿਨਾਂ ਤੂੰ ਕੁਲਦੀਪ ਨੂੰ ਫੋਨ ਕਿਸ ਤਰ੍ਹਾਂ ਕੀਤਾ। ਠੀਕ ਹੈ, ਜੋ ਮੈਂ ਕਵਾਂਗੀ ਉਹੀ ਹੋਵੇਗਾ। ਠੀਕ ਹੈ, ਜਦੋਂ ਉਹਨੂੰ ਫੋਨ ਕਰਦੀ ਹੈ ਨਾ ਆਪਣੇ ਪਤੀ ਨੂੰ, ਠੀਕ ਹੈ, ਉਸ ਤੋਂ ਬਾਅਦ ਉਹਨੂੰ ਗੁੱਸੇ ਨਾਲ ਬੋਲਦੀ ਹੈ ਕਿ ਤੇਰੀ ਹਿੰਮਤ ਕਿਸ ਤਰ੍ਹਾਂ ਹੋਈ ਕਿ ਮੇਰੇ ਪੁੱਛੇ ਬਿਨਾਂ ਤੂੰ ਕੁਲਦੀਪ ਨੂੰ ਫੋਨ ਕਿਸ ਤਰ੍ਹਾਂ ਕੀਤਾ। ਇਸ ਤੋਂ ਪਤਾ ਚੱਲਦਾ ਹੈ ਕਿ ਕਾਂਗੀ ਦੇ ਵਿੱਚ ਬੜੀ ਗੁੱਸੇਖੋਰ ਔਰਤ ਹੈ। ਕਲੀਅਰ ਵਾਲਾ ਪੁਆਇੰਟ ਬੇਟਾ? ਕਲੀਅਰ ਹੈ, ਐਕਸਪਲੇਨ ਕਰਨਾ ਫਿਰ ਬਾਰ ਬਾਰ ਮੈਂ ਕਹਿ ਰਹੀ ਹਾਂ। ਠੀਕ ਹੈ, ਨੈਕਸਟ ਹੈ ਫੋਰਥ ਪੁਆਇੰਟ, ਲਾਲਚੀ ਔਰਤ। ਲਾਲਚੀ ਕਿਉਂ ਹੈ? ਉਹਨੂੰ ਆਪਣੀ ਜਾਇਦਾਦ ਦਾ ਕੀ ਚਾਹੀਦਾ ਹੁੰਦਾ ਹੈ? ਵਾਰਸ। ਠੀਕ ਹੈ, ਉਹ ਲਾਲਚੀ ਔਰਤ, ਉਹਨੂੰ ਕੀ ਚਾਹੀਦਾ? ਆਪਣੀ ਜਾਇਦਾਦ, ਜਾਇਦਾਦ ਦਾ ਸਿਰਫ ਕੀ ਚਾਹੀਦਾ ਹੈ? ਵਾਰਸ ਚਾਹੀਦਾ ਹੈ। ਠੀਕ ਹੈ, ਜੋ ਉਹਦੀ ਜ਼ਮੀਨ ਜਾਇਦਾਦ ਨੂੰ ਸੰਭਾਲ ਸਕੇ। ਠੀਕ ਹੈ, ਤੇ ਆਪਣੀ ਜਿਹੜੀ ਜ਼ਮੀਨ ਜਾਇਦਾਦ ਹੈ ਦਾਜ ਦੇ ਰੂਪ ਵਿੱਚ ਨਹੀਂ ਦੇਣਾ ਚਾਹੁੰਦੀ। ਠੀਕ ਹੈ, ਤੇ ਉਹਨੂੰ ਵੀ ਬੜੀ ਗੁੱਸੇ ਨਾਲ ਬੋਲਦੀ ਹੈ ਕਿ ਤੂੰ ਆਪਣੇ ਘਰੋਂ, ਆਪਣੀ ਨੂੰਹ ਨੂੰ ਬੋਲਦੀ ਤੂੰ ਆਪਣੇ ਘਰੋਂ ਕੀ ਲੈ ਕੇ ਆਈ ਹੈ ਜਿਹੜਾ ਇੰਨਾ ਰੋਪ ਦਿਖਾ ਰਹੀ ਹੈ। ਇਕਾਂਗੀ ਦੇ ਵਿੱਚ ਉਹ ਇੱਦਾਂ ਦੇ ਬੋਲਦੀ ਹੈ ਡਾਇਲਾਗ ਕਿ ਤੂੰ ਆਪਣੇ ਘਰੋਂ ਕੀ ਲੈ ਕੇ ਆਈ ਹੈ ਜੋ ਇੰਨਾ ਰੋਪ ਦਿਖਾ ਰਹੀ ਹੈ। ਠੀਕ ਹੈ, ਤੇਰੇ ਨੌਕਰੀ ਨਾਲ, ਤੇਰੇ ਪੈਸਿਆਂ ਨਾਲ ਤਾਂ ਸਾਡੇ ਨੌਕਰਾਂ ਦਾ ਖਰਚਾ ਵੀ ਨਹੀਂ ਚੱਲਦਾ। ਠੀਕ ਹੈ, ਤੇਰੇ ਪੈਸਿਆਂ ਦੇ ਨਾਲ ਜਦੋਂ ਤੂੰ ਕਮਾਉਂਦੀ ਹੈ ਉਹਦੇ ਨਾਲ ਤਾਂ ਸਾਡੇ ਨੌਕਰਾਂ ਦਾ ਜਿਹੜਾ ਕੀ ਖਰਚਾ ਵੀ ਨਹੀਂ ਚੱਲਦਾ। ਠੀਕ ਹੈ, ਤੇ ਸਿਰਫ ਉਹਨੂੰ ਜਾਇਦਾਦ ਦਾ ਵਾਰਸ ਚਾਹੀਦਾ ਹੈ ਜੋ ਉਹਦੀ ਜ਼ਮੀਨ ਜਾਇਦਾਦ ਨੂੰ ਸੰਭਾਲ ਸਕੇ ਤੇ ਆਪਣੀ ਜ਼ਮੀਨ ਜਾਇਦਾਦ ਦਾਜ ਦੇ ਲੇਖੇ ਨਹੀਂ ਲਾਉਣਾ ਚਾਹੁੰਦੀ। ਠੀਕ ਹੈ, ਕਲੀਅਰ ਹੈ ਲਾਲਚੀ? ਔਰ ਨੈਕਸਟ ਹੈ ਫਿਫਥ ਪੁਆਇੰਟ, ਮੁੰਡੇ ਤੇ ਕੁੜੀ ਵਿੱਚ ਫਰਕ ਕਰਨ ਵਾਲੀ। ਠੀਕ ਹੈ, ਜਿਹੜੀ ਬੀਜੀ ਹੈ ਮੁੰਡੇ ਤੇ ਕੁੜੀ ਦੇ ਵਿੱਚ ਫਰਕ ਕਰਦੀ ਹੈ। ਠੀਕ ਹੈ, ਉਹਦੇ ਵਿਚਾਰਾਂ ਦੇ ਅਨੁਸਾਰ ਜਿਹੜੀਆਂ ਕੁੜੀਆਂ ਹਨ ਜਿਹੜੇ ਕਿ ਮਾਤਾ ਪਿਤਾ ਦੇ ਕੀ ਹੁੰਦੀਆਂ, ਸਿਰਫ ਤੇ ਸਿਰਫ ਬੋਝ ਹੁੰਦੀਆਂ ਹਨ। ਠੀਕ ਹੈ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਪੈਂਦਾ ਹੈ। ਠੀਕ ਹੈ, ਉਹਨਾਂ ਨੂੰ ਦਾਜ ਦੇਣਾ ਪੈਂਦਾ, ਇਸ ਲਈ ਉਹ ਨਹੀਂ ਚਾਹੁੰਦੀ ਸੀ ਕਿ ਉਹਦੇ ਘਰ ਇੱਕ ਹੋਰ ਕੁੜੀ ਜਨਮ ਲਵੇ। ਠੀਕ ਹੈ ਬੇਟਾ, ਠੀਕ ਹੈ, ਬਾਕੀ ਆਪਾਂ ਕੱਲ ਕਰਾਂਗੇ। ਓਕੇ, ਤੇ ਬੇਟਾ ਜਿਨ੍ਹਾਂ ਬੱਚਿਆਂ ਨੇ ਨੋਟਬੁੱਕ ਨਹੀਂ ਭੇਜੀ ਪਲੀਜ਼ ਸੈਂਡ ਕਰੋ ਬੇਟਾ। ਓਕੇ।